चल मोड़ ड्राइवर का अल्लाह करे मेरी लत गई की हो गया की हो गया ओ मेरी लत गई ओह नो नहीं लगी ओ मैनू नहीं लगी मेरी लत कटे यारे ओ मैनू छड्डो मैनू कुछ नहीं होया एने चल डॉक्टर दे जा ओ मेरी लत कटे जुत्ती टक दी ओए हो जुत्ती बात कंडे ना लग जावन आजो ओ मेरी लत कटे मेरी लत गई जलील दा लत जी एक मेरी लत लगी ਤੁਹਾਨੂੰ नहीं लगी मैनू बच गईयां मैं ओ मैनू कटे ਲੱਤਾਂ ਠੀਕ ਨੇ ਇਹਦੀਆਂ ਠੀਕ ਠਾਕ ਹੈ ਲੇਕਿਨ ਫਿਰ ਵੀ ਜੂਸ ਦਾ ਹੱਕ ਬਣਦਾ ਮੈਂ ਤੇਰਾ ਵੱਡਾ ਭਰਾ जी ਤੇ ਤੂੰ ਘਰ ਜਾ ਕੇ ਇਹਦੇ ਵਾਸਤੇ ਰੋਟੀ ਬਣਵਾ ਮੈਂ ਲੈ ਕੇ ਆ ਰਿਹਾ चलो हमें इसका नाम घर है ਠੀਕ ਹੈ ਲੈ ਆਓ। ठीक है ਚਲੋ ਜੀ उठ ले ਓਏ ਉਹਨੂੰ ਦਫਾ ਕਰ ਉਹਨੂੰ ਕਿਉਂ ਕੋ ਤੈਨੂੰ ਸੁੱਟਿਆ ਕਿਉਂ ਉਹਨੇ ਮੈਂ ਜੂਸ ਪਿਆ ਕੇ ਆਉਂਗਾ गल सुन मेरी ਹਾਂ की पकावा ਕੀ ਖਾਓਗੇ ਜੀ ਅੱਜ ਪਸੰਦ ਕੀ ਕਰੋਗੇ कुछ भी पका ले बहु की पकावा ਇਹ ਕੁਝ ਕੀ ਖਾਣਾ ਚਾਹੋਗੇ ਤੁਸੀਂ जेड़ा तेरा दिल करे मर्जी पका ले ਆ ਗੱਲ ਸੁਣ ਓਏ ਬਿਰਿਆਨੀ ਬਣਵਾ ਤੜਕਾ ਲਾ ਕੇ ਜ਼ਰਾ ਠੀਕ ਹੈ ਛੇਤੀ ਆ ਜਾ ਆਜੇ ਬੱਚੇ ਚੱਲ ਨਾਲ ਹੀ ਸ਼ਹਿਰ लगदा ਅੱਜ ਪਾਉ ਤਾਂ ਗਿਆ ਨਾ ਜੂਸ ਪਿਆਵਣ ਸ਼ਾਦੀ ਮੈਂ ਹੀ ਕਰ ਸਕਦੇ ਨਾਲ ਆ ਜੰਨੇ ਦੇ ਹੱਥ ਤੇਰਾ ਆਊ ਹੀ ਹੇ ਮਜ਼ੇ ਆ ਜਾਣੇ ਦੀ ਪਾਲਾ ਜਿੰਨੇ ਮਰਜ਼ੀ ਤੂੰ ਜੂਸ ਪਿਆ ਲੈ ਐਡੀ ਸੋਹਣੀ ਰਨ ਮੈਂ ਦੇ ਹੱਥੋਂ ਨਹੀਂ ਜਾਣ ਦੇਣੀ ਜੂਸ ਮੈਂ ਹੀ ਜੂਸ ਤੂੰ ਪਿਆ ਤੇ ਸ਼ਾਦੀ ਮੈਂ ਹੀ ਕਰਨੀ ਆ ਲੈ ਜ਼ਰਾ ਤੂੰ no. ਪਤਾ ਕੀ ਹੈ ਇਹ ਬਾਗ ਆਪਣਾ ਹੀ अच्छा ਸਫੈਦਿਆਂ ਦਾ सही है ਹਾਂਜੀ ਔਰ ਸਾਡੇ ਕੋਲ ਤੂੰ ਰਵੇਂਗੀ ਨਾ हाँ ਐਸ਼ ਕਰੇਂਗੀ अच्छा ਇਹ ਮੋਟਰਸਾਈਕਲ ਦੀ ਸਵਾਰੀ ਬੰਦੇ ਨੂੰ ਸੁੱਟ ਦਿੰਦੀ ਹੈ। सही गल है ਅਸੀਂ ਤਾਂ ਨਹੀਂ ਰੱਖਿਆ ਅਸੀਂ ਸਾਈਕਲ ਹੀ ਨਹੀਂ ਰੱਖਿਆ अच्छा तो ਤੁਹਾਡੇ ਕੋਲ ਕੀ ਹੈ ਮੂੰਹ ਧਿਆਨ ਲਓ ਪੈਦਲ सही है ਸਕੂਨ ਨਾਲ ਫਿਰੇਂਗੀ ਟੁਰੇਂਗੀ ਐਸ਼ ਕਰੇਂਗੀ और क्या Oh no. और ਗੱਲ ਸੁਣ हाँ ਚੱਲ ਹੁਣ ਤੈਨੂੰ ਖਵਾਨਾ ਬਿਰਿਆਨੀ अच्छा ਜੂਸ ਕੈਸਾ ਸੀ ਕੀ ਹੈ ਹੁਣ ਠੰਡਕ ਪੈ ਗਈ ਨਾ ਸੀਨੇ ਦੇ ਵਿੱਚ हाँ जी ਹੁਣ ਜਰਾ ਜਾ ਕੇ ਸੀਨੇ ਦੇ ਵਿੱਚ ਜਲਨ ਪਾਵਾਂਗੇ ਚਾਵਲ ਹੁੰਦੇ ਆ ਗਰਮ हाँ ਉਹ ਖਾਵਾਂਗੇ अच्छा ਉਤੋਂ ਫਿਰ ਬੋਤਲ ਪੀਵਾਂਗੇ ਠੀਕ ਹੈ ठीक हो गया जी ਆਇਓ ਮੈਨੂੰ ਕੱਢਾ ਦਲੀਲ ਦੇ ਬੱਚਾ ਮੇਰੇ ਤੋੜੇ ਕਿਨੇ ਲੱਗਾ ਕੀ ਹੋਇਆ ਈ ਕੀ ਬਣੇ Oh no. ਚੱਕ ਆ ਮਰਦਾ ਈ ਯਾਰ ਲੱਤ ਗਈ ਕੀ ਬਣੇ ਕੀ ਕਾ ਲੱਤ ਨਾ ਕੁਛ ਨਹੀਂ ਆ ਦਲੀਲ ਦੇ ਬੱਚੇ ਮੇਰੀ ਬੇਗਾ ਨੂੰ ਲੈ ਗਏ ਕਿੰਨਾ ਆ ਮੇਰੀ ਬੇਗਾ ਨੂੰ ਲੈ ਕੇ ਪਰ ਆਇਆ No.